श्रोमणी अकाली दल वालों कुछ महत्वपूर्ण जोड़े प्रोग्राम है वो असी उलीके है। पहला प्रोग्राम तो 17 तरीक दिल्ली के एक बड़ा प्रोग्राम असी कर रहे हैं क्योंकि 17 सितंबर न तिने ही काले कानून जोड़े आ पास हुए थी और उस दिन असी गुरद्वारा रकाबगंज साहब तो लैके तो पार्लीमेंट हाउस तक एक वड्डा रोस मार्च जिहड़ा साढ़े प्रधान साहब उहदी अगवाई करनगे और सारे पंजाब तो पार्टी के साडे आगू ते वर्कर जिहड़े आ उस दिन उस रोस मार्च में जाणगे। तो असी मंग करांगे कि ये तिने काले कानून जिहड़े आ ये रद्द किए जाण, MSP की गरंटी दी जाए और फसलों की जिहड़ी खरीद है उन्होंने यकीनी बनाया जाए। ये तीन मंगों लैके एक तो 17 सितंबर का प्रोग्राम, एक उस तो बाद 24 सितंबर असी पटियाले जिहड़ा मुख्यमंत्री साहब का शहर है उत्थे बहुत वड्डी रैली कर रहे जिहड़ी लैंड नैशनल हाईवे जिहड़ा दिल्ली तो लैके कटड़े तक नवा बन रहा उहदे विच हजारां एकड़ लैंड जिहड़ी है पंजाब के वक् वक् जिलों के किसानों की जिहड़ी है वह आ रही है। साढ़े रोपड़ के भी काफ़ी किसान परिवार अफेक्टेड है, पटियाले के संगरूर के लुधियाने के अगों माझे के भी दुआबे के भी बहुत वड्डी गिनती दे विच किसान उहदे विच अफेक्टेड है क्योंकि सरदार प्रकाश सिंह बादल साहब के टाइम पर एक बड़ी क्लीयर कट पॉलिसी सी जिहदे तहत करोड़ों रुपए पर एकड़ के हिसाब के नाल असी मुआवजा जो कोई जमीन अक्वायर होंदी सी किसी प्रोजेक्ट वास्ते वह देंदे सी, मार्केट रेट देंदे सी, नाल उजाड़ा अलाउंस देंदे सी। लेकिन हुण जिहड़ी जमीन खरीदी जा रही है वह कौडियां दे भाग खरीदी जा रही, काफ़ी देर तो किसान संघर्ष भी कर रहा उहदे वास्ते मेरे कोल भी कई बार आ के मिल के गए आ, उन्होंने धरना भी लंबा समा पटियाले लाया पर सरकार वालों मुख्यमंत्री साहब वालों कोई भी कोशिश नहीं की गई कि उन्होंने सही मुआवजा दवाया जाए। इस करके 24 तरीक श्रोमणी अकाली दल एक सूबा पद्धर देते वड्डा प्रोटेस्ट जिहड़ा वो मुख्यमंत्री साहब के शहर पटियाला दे विच करेगा जिथे असी मंग करांगे कि सारे किसान जिन्हां दी जमीन अक्वायर हुई है उन्होंने पूरा पूरा मुआवजा जिहड़ा वो दिता जाए। एक अज सरदार नवजोत सिंह सिद्धू होरां ने प्रेस कॉन्फ्रेंस भी की है चंडीगढ़ के और मैं देख रहा सी कि सिद्धू साहब दहाका पुराना तो कि 1.5 दहाका 2 दहाके पुराने इशू जड़े आ उन्होंने लैके तो क्वेश्चन रेज कर रहे थे। मैनू लगता कि कांग्रेस के प्रधान साहब बड़ा लेट जागे, एक तो उन्होंने जिहड़े एक्ट 3 काले कानून जिन्हां दी सारा देश इस वेले रद्द करने की मंग करता अज नवें सिरे तो उहदे ते डिस्कशन करनी शुरू की। मैनूं हैरानी है कि हाले तक उन्होंने यह ही नहीं पता कि एजिटेशन जिहड़ा वो किस लैवल दे उत्ते पहुँच गया ते सारयां दी सहमति इस गल दे उत्ते बन चुकी है कि यह तिने काले कानून जिहड़े आ वो रद्द होने चाहिए। पर सिर नहीं हैगा, असी बड़ी बारी ये चीज़ जी विधानसभा के अंदर भी बाकी थावां के उत्ते भी असी ये स्पष्ट कर चुके, जदों ऑर्डिनेंस पास होया सी उस दिन बीबा हरसिमरत कौर बादल ने बतौर कैबिनेट मंत्री अंदर कैबिनेट इतराज़ किया, फिर प्राइम मिनिस्टर ने जी एग्रीकल्चर मिनिस्टर की ड्यूटी लाई तो तोमर साहब ने प्रेस कॉन्फ्रेंस करके जो MSP का उस वेले सी कि MSP इहदे नाल भी बंद होगी वह तौखला उदों उन्होंने दूर करने की कोशिश की। उस तो बाद असी उन्होंने जो पंजाब के किसानों का व्यू सी वो उन्होंने सामने रखा सी, चंडीगढ़ आके भी उन्होंने प्रेस कॉन्फ्रेंस करके एक किया, फिर असी किसान यूनियन भी सारी नाल मीटिंग की, अज कले कले यूनियन के नाल बुला के उगराह साहब भी मुझे याद है उस वे साडे पार्टी दफ्तर आए थे। इन्हां दे नाल बनाउण तो बाद एक राय बनी सी कि ये साडे हक च नहीं है तो इहदा तहत उन्होंने सानू भी कहा कि तुहानू भी यही स्टैंड लेना चाहिए कि ये रद्द हो, वो चीज़ असी जाके उन्हां दी सरकार नू कन्वे की सी
ਪਹਿਲਾਂ ਉਹਨਾਂ ਨੇ ਸਾਨੂੰ ਐਮ ਐਸ ਪੀ ਦੀ ਲਿਖਤੀ ਗਰੰਟੀ ਵਾਸਤੇ ਲੈਟਰ ਲਿਖ ਕੇ ਦਿੱਤਾ ਸੀ, ਉਹ ਅਸੀਂ ਜਥੇਬੰਦੀਆਂ ਨੂੰ ਦਿੱਤਾ ਸੀ। ਉਸ ਵੇਲੇ ਅਸੀਂ ਭਾਈਵਾਲ ਸੀ ਐਨ ਡੀ ਏ ਦੇ, ਔਰ ਸਾਡੀ ਡਿਊਟੀ ਸੀ ਕਿ ਜੇ ਕਿਸੇ ਤਰੀਕੇ ਦੇ ਵਿੱਚ ਅਮੈਂਡਮੈਂਟ ਦੀ ਲੋੜ ਹੈ, ਕੁਛ ਹੋਰ ਲੋੜ ਹੈ, ਕਿਉਂਕਿ ਉਹਨਾਂ ਨੇ ਵੀ ਸਾਨੂੰ ਅਸ਼ੋਰ ਕੀਤਾ ਸੀ ਕਿ ਇਹ ਹਾਲੇ ਜਦੋਂ ਪਾਰਲੀਮੈਂਟ ਵਿੱਚ ਜਾਏਗਾ ਤਾਂ ਜੋ ਤੁਸੀਂ ਤਬਦੀਲੀ ਚਾਹੁੰਦੇ ਹੋ ਇਹਦੇ 'ਚ ਹੋ ਜਾਏਗਾ। ਉਦੋਂ ਡਿਸਕਸ਼ਨ ਸਟੇਜ ਦੇ ਉੱਤੇ ਸੀ, ਜਦੋਂ ਡਿਸਕਸ਼ਨ ਦੀ ਸਟੇਜ 'ਤੇ ਹੁੰਦਾ ਉਦੋਂ ਤੁਸੀਂ ਜੋ ਉਹ ਤੁਹਾਨੂੰ ਕਹਿੰਦੇ ਸੀ ਕਿ ਇਹਦਾ ਮਤਲਬ ਇਹ ਹੈ, ਉਹ ਅਸੀਂ ਕਿਸਾਨਾਂ ਨੂੰ ਸਮਝਾਉਂਦੇ ਸੀ, ਜੋ ਕਿਸਾਨ ਸਾਨੂੰ ਦੱਸਦੇ ਸੀ ਉਹ ਅਸੀਂ ਉਹਨਾਂ ਨੂੰ ਸਮਝਾਉਂਦੇ ਸੀ। ਡਿਬੇਟ ਡਿਸਕਸ਼ਨ ਇਸੇ ਤਰ੍ਹਾਂ ਹੀ ਚੱਲ ਜਾਂਦੀ। ਜਦੋਂ ਫੈਸਲਾ ਲੈਣਾ ਸੀ ਪਾਰਲੀਮੈਂਟ ਦੇ ਵਿੱਚ, ਉਸ ਦਿਨ ਅਸੀਂ ਉਹਨਾਂ ਨੂੰ ਆਪਣਾ ਵਿਊ ਪੁਆਇੰਟ ਕਨਵੇ ਕਰ ਦਿੱਤਾ ਸੀ ਕਿ ਅਸੀਂ ਸਾਰੀ ਜੋ ਅਸੀਂ ਹੇਠਲੇ ਲੈਵਲ 'ਤੇ ਡਿਸਕਸ਼ਨ ਕੀਤੀ ਹੈ ਉੱਥੋਂ ਸਾਡਾ ਫੈਸਲਾ ਹੋ ਗਿਆ ਕਿ ਇਹ ਨਹੀਂ ਆਉਣਾ ਚਾਹੀਦਾ, ਤੁਸੀਂ ਇਹਨੂੰ ਡੈਫਰ ਕਰੋ ਜਾਂ ਸਿਲੈਕਟ ਕਮੇਟੀ ਨੂੰ ਭੇਜ ਦਿਓ। ਉਹਨਾਂ ਨੇ ਨਹੀਂ ਕੀਤਾ ਅਤੇ ਫਿਰ ਅਸੀਂ ਵਿਰੋਧ ਕੀਤਾ, ਉੱਤੋਂ ਅਸਤੀਫਾ ਦਿੱਤਾ, ਬਾਅਦ 'ਚ ਐਨ ਡੀ ਏ ਤੋਂ ਨਾਤਾ ਤੋੜਿਆ। ਇਸ ਕਰਕੇ ਸਾਰੀ ਹਿਸਟਰੀ ਹੈ। ਤੁਸੀਂ ਐਨ ਡੀ ਏ ਦਾ ਪਾਰਟ ਹੋਣ ਦੇ ਨਾਤੇ ਕੋਸ਼ਿਸ਼ ਕੀਤੀ ਹੈ ਕਿ ਸਮਝੌਤਾ ਹੋ ਕੇ ਅਤੇ ਇਹਨਾਂ ਬਿੱਲਾਂ ਦੇ ਵਿੱਚ ਅਮੈਂਡਮੈਂਟ ਹੋ ਕੇ ਰਾਹ ਨਿਕਲਣ, ਉਹਦੇ 'ਚ ਹਰ ਚੀਜ਼ ਜਿਹੜੀ ਹੈ ਟਰਾਂਸਪੇਰੈਂਟ ਹੈ, ਕਲੀਅਰ ਹੈ। ਕਾਨੂੰਨਾਂ ਦੇ ਉੱਤੇ ਹਰ ਇੱਕ ਦੀ ਆਪੋ ਆਪਣੀ ਰਾਏ ਹੋ ਸਕਦੀ। ਅੱਜ ਵੀ ਜਿਹੜੇ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਕਾਨੂੰਨ ਬਣੇ ਆ ਉਹ ਅਦਾਲਤਾਂ ਦੇ ਵਿੱਚ ਇੰਟਰਪ੍ਰੈਟ ਹੁੰਦੇ ਆ, ਅਤੇ ਇੱਕ ਵਕੀਲ ਉਹਦੇ ਹੱਕ 'ਚ ਬੋਲ ਰਿਹਾ ਹੁੰਦਾ, ਦੂਜਾ ਉਹਦੇ ਖਿਲਾਫ਼ ਬੋਲ ਰਿਹਾ। ਔਰ ਉਹਨਾਂ ਕਾਨੂੰਨਾਂ ਦੀ ਨਿਤ ਦਿਨ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟਾਂ ਦੇ ਵਿੱਚ ਨਵੀਂ ਇੰਟਰਪ੍ਰੀਟੇਸ਼ਨ ਆਉਂਦੀ ਹੈ। ਜਦੋਂ ਲੀਗਲ ਪੁਆਇੰਟ ਡਿਸਕਸ ਹੋ ਰਿਹਾ ਹੁੰਦਾ, ਲਾਅ ਪੁਆਇੰਟ ਡਿਸਕਸ ਹੋ ਰਿਹਾ ਹੁੰਦਾ, ਉੱਥੇ ਓਪਨ ਡਿਬੇਟ ਹੁੰਦੀ ਉਹਨਾਂ ਕੋਲ। ਇੱਕ ਬੰਦਾ ਕਹਿੰਦਾ ਕਿ ਇਹ ਚੀਜ਼ ਇਸ ਤਰੀਕੇ ਵਰਤੀ ਜਾਏਗੀ ਸਾਡੇ ਖਿਲਾਫ਼ ਜਾ ਸਕਦੀ ਹੈ, ਦੂਜਾ ਕਹਿੰਦਾ ਜੇ ਖਿਲਾਫ਼ ਨਹੀਂ ਇਹ ਇਸ ਤਰੀਕੇ ਦਾ ਭਲਾ ਹੋ ਸਕਦਾ। ਇਹ ਤਾਂ ਇੱਕ ਚੰਗਾ ਪਾਰਲੀਮੈਂਟਰੀ ਡੈਮੋਕ੍ਰੇਸੀ ਦਾ ਸਿਸਟਮ ਹੈ। ਤੁਸੀਂ ਆਪਣੀ ਰਾਏ ਦਿੰਦੇ ਸੀ, ਸਪਸ਼ਟ ਰਾਏ ਦਿੰਦੇ ਸੀ, ਪਰ ਅਸੀਂ ਨਾਲ ਜਿਨ੍ਹਾਂ ਦੇ ਉੱਤੇ ਇਫੈਕਟ ਹੁੰਦਾ ਸੀ ਉਹਨਾਂ ਦੇ ਨਾਲ ਤਾਲਮੇਲ 'ਚ ਸੀ। ਜਦੋਂ ਉਹਨਾਂ ਨਾਲ ਬੈਠ ਕੇ ਇੱਕ ਅਸੀਂ ਫੈਸਲਾ ਕਰ ਲਿਆ, ਜਦੋਂ ਨਹੀਂ ਕਨਵਿੰਸ ਹੋਏ ਸਾਡੇ ਕੋਲ, ਅਸੀਂ ਕਹਿੰਦੇ ਨੂੰ ਕਿਹਾ ਕਿ ਉਹਨਾਂ ਨੂੰ ਕਨਵਿੰਸ ਕੀਤੇ ਬਗੈਰ ਇਸ ਫਾਰਮ ਦੇ ਵਿੱਚ ਇਹ ਪਾਰਲੀਮੈਂਟ ਵਿੱਚ ਨਹੀਂ ਆਉਣਾ ਚਾਹੀਦਾ। ਔਰ ਨਾਲ ਕਨਵੇ ਕੀਤਾ ਕਿ ਜੇ ਲਿਆਓਗੇ ਤਾਂ ਅਸੀਂ ਇਹਦਾ ਵਿਰੋਧ ਵੀ ਕਰਾਂਗੇ, ਅਸੀਂ ਅਸਤੀਫਾ ਦਿਆਂ, ਔਰ ਅਸੀਂ ਕੰਮ ਕੀਤਾ। ਹੁਣ ਜੋ ਲੇਟ ਜਿਹੜਾ ਉਸ ਇਸ਼ੂ ਦੇ ਉੱਤੇ ਇੱਕ ਇੱਕ ਕਲਾਜ ਪੜ੍ਹ ਕੇ ਅਤੇ ਉਹਦਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਸਮਝਾ ਕੇ ਕੀ ਸਾਬਤ ਕਰਨਾ ਚਾਹੁੰਦੇ ਆ ਆਪਣੀ ਲਿਆਕਤ ਦਾ, ਇਹ ਮੈਨੂੰ ਜਿਹੜੀ ਆ ਉਹ ਗੱਲ ਸਮਝ ਨਹੀਂ ਆਉਂਦੀ। ਕਿਉਂਕਿ ਪਹਿਲਾਂ ਮੁੱਖ ਮੰਤਰੀ ਸਾਹਿਬ ਸਾਲ ਲੇਟ ਜਾਗੇ, ਫਾਰਮ ਹਾਊਸ 'ਚ ਆਰਾਮ ਫਰਮਾਉਂਦੇ ਰਹੇ, ਅਤੇ ਹੁਣ ਆ ਕੇ ਜਦੋਂ ਹੁਸ਼ਿਆਰਪੁਰ ਰੈਲੀ ਕਰਨ ਗਏ ਤਾਂ ਉੱਧਰ ਕਹਿੰਦੇ ਕਿ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਇੱਕ ਸਾਲ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਲੱਗਿਆ, ਮੁੱਖ ਮੰਤਰੀ ਸਾਹਿਬ ਨੂੰ, ਕਿ ਇਹਦੇ ਨਾਲ ਅੰਦੋਲਨ ਦੇ ਨਾਲ ਪੰਜਾਬ ਦਾ ਕਿੰਨਾ ਨੁਕਸਾਨ ਹੋ ਰਿਹਾ। ਹੁਣ ਜਾਗੇ, ਉੱਧਰ ਹੁਸ਼ਿਆਰਪੁਰ ਪਹਿਲੀ ਵਾਰੀ ਗਏ ਅਤੇ ਉਹਨਾਂ ਨੂੰ ਪੰਜਾਬ ਜਾ ਕੇ ਪਤਾ ਲੱਗਿਆ ਕਿ ਪੰਜਾਬ ਦਾ ਬਹੁਤ ਵੱਡਾ ਇਸ ਅੰਦੋਲਨ ਨਾਲ ਨੁਕਸਾਨ ਹੋ ਗਿਆ। ਅਤੇ ਜਦੋਂ ਆਲ ਪਾਰਟੀ ਮੀਟਿੰਗ ਦੇ ਵਿੱਚ ਅਸੀਂ ਉਸ ਵੇਲੇ ਬੇਨਤੀ ਕੀਤੀ ਸੀ ਕਿ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਤੁਹਾਨੂੰ ਪ੍ਰਧਾਨ ਮੰਤਰੀ ਦੇ ਕੋਲ ਜਾਣਾ ਚਾਹੀਦਾ ਅਤੇ ਇਹ ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ ਪਹਿਲ ਕਰਨੀ ਚਾਹੀਦੀ ਹੈ, ਸਾਨੂੰ ਦਬਾਅ ਪਾਉਣਾ ਚਾਹੀਦਾ। ਅਤੇ ਉਦੋਂ ਮੁੱਖ ਮੰਤਰੀ ਸਾਹਿਬ ਸੁੱਤੇ ਰਹੇ। ਇਸ ਕਰਕੇ ਪ੍ਰਧਾਨ ਸਾਹਿਬ ਵੀ ਜਿਹੜੇ ਕਾਂਗਰਸ ਦੇ ਹੁਣ ਜਾਗੇ ਆ ਅਤੇ ਮੁੱਖ ਮੰਤਰੀ ਸਾਹਿਬ ਇੱਕ ਦਿਨ ਪਹਿਲਾਂ ਜਾਗੇ ਅਤੇ ਰੇਸ ਹੁਣ ਦੋਨਾਂ ਦੀ ਮੇਰੇ ਖਿਆਲ ਇੱਕ ਦੂਜੇ ਦੇ ਅੱਗੇ ਵਧਣ ਦੀ ਆ ਕਿ ਜੇਕਰ ਮੁੱਖ ਮੰਤਰੀ ਸਾਹਿਬ ਨੇ ਇਹਦੇ ਉੱਤੇ ਭਾਸ਼ਣ ਦਿੱਤਾ ਕਿ ਇਹ ਅਡਾਨੀ ਦਾ ਲੌਸ ਨਹੀਂ, ਇਹ ਅੰਬਾਨੀ ਦਾ ਲੌਸ ਨਹੀਂ, ਇਹ ਪੰਜਾਬ ਦਾ ਲੌਸ ਹੈ, ਅਤੇ ਅੱਜ ਸਿੱਧੂ ਸਾਹਿਬ ਜਿਹੜੇ ਆ ਉਹ 2007 ਤੋਂ 2013 'ਤੇ ਬੜੇ ਪੁਰਾਣੇ ਜਿਹੜੇ ਹੈਗੇ ਆ ਉਹ ਮੈਨੀਫੈਸਟੋ ਅਤੇ ਦੂਜੇ ਕੱਢ ਕੇ ਜਿਹੜੇ ਆ ਉਹ ਲੈ ਕੇ ਆਏ। ਮੈਂ ਸਿੱਧੂ ਸਾਹਿਬ ਨੂੰ ਪੁੱਛਦਾ ਕਿ ਗੱਡੀ ਤਾਂ ਹੁਣ ਬਹੁਤ ਦੂਰ ਚਲੇਗੀ, ਪ੍ਰਧਾਨ ਸਾਹਿਬ ਤੁਸੀਂ ਬੜੀ ਲੇਟ ਜਾਗੇ। ਅੱਜ ਪਹਿਲੀ ਗੱਲ ਤਾਂ ਤੁਸੀਂ 2013 ਦੇ ਕੰਟਰੈਕਟ ਫਾਰਮਿੰਗ ਦੇ ਉੱਤੇ ਗੱਲ ਕੀਤੀ ਹੈ, ਤੁਹਾਨੂੰ ਪਹਿਲਾਂ ਇਹ ਦੱਸਣਾ ਚਾਹੀਦਾ ਸੀ ਕਿ ਜਦੋਂ 2013 'ਚ ਇਹ ਕੰਟਰੈਕਟ ਫਾਰਮਿੰਗ ਐਕਟ ਪਾਸ ਹੋਇਆ ਉਦੋਂ ਤੁਹਾਡੀ ਪਾਰਟੀ ਦੇ ਲੀਡਰਾਂ ਦੇ ਇਹਦੇ 'ਤੇ ਕੀ ਵਿਚਾਰ ਸੀ। ਇਹ ਗੱਲ ਵੀ ਤਾਂ ਦੱਸਣੀ ਚਾਹੀਦੀ ਹੈ ਨਾ ਕਿ ਇਹਨਾਂ ਦੀ ਧਰਮ ਸਪਤਨੀ ਵੀ ਉਸ ਵੇਲੇ ਅਕਾਲੀ ਦਲ ਅਤੇ ਬੀਜੇਪੀ ਅਲਾਇੰਸ ਦੇ ਵਿੱਚ ਸਰਕਾਰ ਦੇ ਵਿੱਚ ਮੁੱਖ ਪਾਰਲੀਮਾਨੀ ਸਕੱਤਰ ਸੀ ਜਦੋਂ ਇਹ 2013 ਦੇ ਵਿੱਚ ਇਹ ਐਕਟ ਪਾਸ ਹੋਇਆ। ਇਸ ਕਰਕੇ ਉਦੋਂ ਤੁਹਾਡਾ ਇਹਦੇ 'ਤੇ ਕਾਂਗਰਸ ਪਾਰਟੀ ਦਾ ਕੀ ਸਟੈਂਡ ਸੀ ਇਹ ਵੀ ਤਾਂ ਤੁਸੀਂ ਫਾਇਦਾ ਪੜ੍ਹ ਕੇ ਦੇਖ ਲੈਂਦੇ। ਸਰਕਾਰ ਦੇ ਤੁਸੀਂ ਜਿਹੜੇ ਆ MLA ਵੀ ਹੋ ਅਤੇ ਨਾਲ ਤੁਸੀਂ ਪ੍ਰਧਾਨ ਵੀ ਹੋ ਕਾਂਗਰਸ ਪਾਰਟੀ ਦੇ। ਔਰ ਦੂਜਾ ਕੁਐਸਚਨ ਮੈਂ ਸਿੱਧੂ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ 2013 ਤੋਂ ਲੈ ਕੇ ਕੰਟਰੈਕਟ ਫਾਰਮਿੰਗ ਐਕਟ ਨੂੰ 8 ਸਾਲ ਹੋ ਗਏ, 5 ਸਾਲ ਤੁਹਾਡੀ ਸਰਕਾਰ ਦੇ ਨਿਕਲ ਗਏ, ਜੇ ਉਸ ਐਕਟ ਦੇ ਵਿੱਚ ਕੋਈ ਨੁਕਸ ਸੀ
ਅਤੇ ਤੁਸੀਂ ਅੱਜ ਉਹ ਡਾਕੂਮੈਂਟ ਦਿਖਾਉਂਦੇ ਕਿ ਤੁਹਾਨੂੰ ਹੁਣ 5 ਸਾਲ ਐੱਮ ਐੱਲ ਏ ਬਣਿਆ ਹੋ ਗਏ ਕਾਂਗਰਸ ਦੇ, ਕਿ ਤੁਸੀਂ ਕੋਈ ਉਹਦੇ ਵਿੱਚ ਅਮੈਂਡਮੈਂਟ ਮੂਵ ਕੀਤੀ ਹੋਵੇ ਵਿਧਾਨ ਸਭਾ ਦੇ ਵਿੱਚ ਕਿ ਇਸ ਐਕਟ ਦੇ ਨਾਲ ਇਹ ਨੁਕਸਾਨ ਹੋਇਆ ਅਤੇ ਇਹਦੀ ਮੈਂ ਅਮੈਂਡਮੈਂਟ ਮੂਵ ਕਰਦਾ, ਜਾਂ ਉਹਨੂੰ ਰੱਦ ਕਰ ਦੇ ਜਾਂ ਉਹਨੂੰ ਅਮੈਂਡ ਕਰ ਦੇ। ਇਹਦਾ ਮਤਲਬ 5 ਸਾਲ ਤੁਹਾਨੂੰ ਕੋਈ ਨੁਕਸ ਇਸ ਐਕਟ ਦੇ ਵਿੱਚ ਨਹੀਂ ਲੱਭਿਆ। ਹੁਣ ਜਦੋਂ ਵਿਧਾਨ ਸਭਾ ਦਾ ਆਖਰੀ ਸੈਸ਼ਨ ਵੀ ਨਿਕਲ ਗਿਆ ਅਤੇ ਹੁਣ ਤੁਹਾਨੂੰ ਚੇਤਾ ਆ ਗਿਆ ਵੀ ਇਹ ਜਿਹੜਾ ਐਕਟ ਉਦੋਂ ਅਕਾਲੀਆਂ ਵੇਲੇ ਬਣਿਆ ਸੀ ਇਹ ਬੜਾ ਖਤਰਨਾਕ ਹੈ, ਅਤੇ ਤੁਸੀਂ 5 ਸਾਲ ਇਹ ਖਤਰਾ ਪੰਜਾਬੀਆਂ ਦੇ ਉੱਤੇ ਡਟ ਗਿਆ ਕਿਉਂ ਰਹਿਣ ਦਿੱਤਾ, ਤੁਸੀਂ ਇਸ ਐਕਟ ਨੂੰ ਰੱਦ ਕਿਉਂ ਨਹੀਂ ਕੀਤਾ? ਸਾਡੀ ਪਾਰਟੀ ਦੇ ਐੱਮ ਐੱਲ ਏ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੇ ਉੱਥੇ ਕਿਹਾ ਸੀ ਕਿ ਸਾਰੇ ਕਾਲੇ ਕਾਨੂੰਨ ਵੀ ਰੱਦ ਕਰ ਦਿਉ, ਜੇ 2013 ਵਾਲਾ ਨਹੀਂ ਚੰਗਾ ਲੱਗਦਾ ਲਿਆਓ ਅਸੀਂ ਨਾਲ ਖੜ੍ਹਦੇ ਹਾਂ, ਅਸੀਂ ਵੀ ਰੱਦ ਕਰ ਦਿੰਦੇ। ਅਤੇ ਸਿੱਧੂ ਸਾਹਿਬ ਉਦੋਂ ਤੁਸੀਂ ਠੋਕੋ ਤਾਲੀ ਮਾਰਨੀ ਸੀ ਨਾ ਵੀ ਆਪਾਂ ਲਿਆਓ ਫਟਾਫਟ, ਅਤੇ ਨਾਲ ਹੀ ਜਦੋਂ ਅਕਾਲੀ ਖੁਦ ਕਹਿੰਦੇ ਪਏ ਆ ਵੀ ਜੇ ਇਹਦੇ ਨਾਲ ਕੋਈ ਨੁਕਸਾਨ ਹੋਇਆ ਤਾਂ ਸਾਡੇ ਸਾਹਮਣੇ ਰੱਦ ਕਰ ਦਿਓ, ਅਤੇ ਉਦੋਂ ਤੁਸੀਂ ਆ ਕੇ ਇਹਨੂੰ ਰੱਦ ਕਿਉਂ ਨਹੀਂ ਕਰਵਾਇਆ? ਔਰ ਦੂਜੀ ਗੱਲ ਮੈਂ ਕਾਂਗਰਸ ਦੇ ਪ੍ਰਧਾਨ ਸਾਹਿਬ ਨੂੰ ਪੁੱਛਦਾ ਕਿ ਜਿਹੜੇ 2017 ਦੇ ਵਿੱਚ ਅਮੈਂਡਮੈਂਟ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀਆਂ ਸਰਕਾਰ ਦੇ ਵਿੱਚ ਹੋਈਆਂ, ਜਿਹਦੇ ਤੁਸੀਂ ਵੀ ਉਸ ਵੇਲੇ ਮੰਤਰੀ ਸੀ, 4 ਅਮੈਂਡਮੈਂਟਾਂ ਹੋਈਆਂ ਸੀ। ਇੱਕ ਤਾਂ ਪ੍ਰਾਈਵੇਟ ਮੰਡੀ ਖੋਲ੍ਹਣੀ ਚਾਹੇ ਕੋਈ ਤਾਂ ਖੋਲ੍ਹ ਸਕਦਾ, ਇੱਕ ਡਾਇਰੈਕਟ ਖਰੀਦ ਜਿਹੜੀ ਹੈ ਕਿਸਾਨਾਂ ਤੋਂ ਕੋਈ ਕਰ ਸਕਦਾ ਤਾਂ ਉਹ ਕਰ ਸਕਦਾ, ਇੱਕ ਤੀਸਰਾ ਸੀ ਕਿ ਯੂਨੀਫਾਰਮ ਜਿਹੜੀ ਹੈਗੀ ਹੈ ਇੱਕੋ ਹੀ ਜਿਹੜੀ ਹੈਗੀ ਆ ਲਾਈਸੈਂਸਿੰਗ ਜਿਹੜਾ ਉਹ ਸਿਸਟਮ ਹੋਏਗਾ, ਔਰ ਇੱਕ ਸੀ ਕਿ ਜੇ ਕੋਈ ਈ ਟ੍ਰੇਡਿੰਗ ਦਾ ਪਲੇਟਫਾਰਮ ਅਸਟੈਬਲਿਸ਼ ਕਰਨਾ ਚਾਹੁੰਦੇ ਤਾਂ ਉਹ ਕਰ ਸਕਦਾ। ਇਹ ਮਹਾਰਾਜ ਤੁਸੀਂ ਉਦੋਂ ਵਜ਼ੀਰ ਸੀ, ਤੁਹਾਡੀ ਕੈਪਟਨ ਮੁੱਖ ਮੰਤਰੀ ਸਾਹਿਬ ਕੈਪਟਨ ਜਿਹੜੇ ਆ ਮੁੱਖ ਮੰਤਰੀ ਸਨ, ਅਤੇ ਇਹ ਸਾਰੇ ਜਿਹੜੇ ਇਹ ਚਾਰੇ ਚੀਜ਼ਾਂ ਇਹ ਉਹੀ 3 ਕਾਨੂੰਨ ਹੈ ਜਿਨ੍ਹਾਂ ਨੂੰ ਸਾਰਾ ਦੇਸ਼ ਇਸ ਵੇਲੇ ਰੱਦ ਕਰਨ ਦੀ ਮੰਗ ਕਰਦਾ, ਅਤੇ ਤੁਸੀਂ ਇੱਕ ਵਾਰੀ ਵੀ ਬਤੌਰ ਪ੍ਰਧਾਨ ਵੀ ਜ਼ਰੂਰਤ ਨਹੀਂ ਕੀਤੀ, ਪਹਿਲਾਂ ਬਤੌਰ ਮੰਤਰੀ ਜ਼ਰੂਰਤ ਨਹੀਂ ਕੀਤੀ, ਬਤੌਰ ਐੱਮ ਐੱਲ ਏ ਜ਼ਰੂਰਤ ਨਹੀਂ ਕੀਤੀ ਕਿ ਕਿਸੇ ਤਰੀਕੇ ਇਹ ਜਿਹੜੇ ਹੈਗੇ ਆ ਇਹ ਜਿਹੜੇ ਚਾਰੇ ਤੁਸੀਂ ਕੀਤੇ ਆ ਅਮੈਂਡਮੈਂਟ ਏ ਪੀ ਐੱਮ ਸੀ ਐਕਟ ਦੇ ਵਿੱਚ ਇਹਨੂੰ ਰੱਦ ਕਰ ਦਿਓ, ਕਿਉਂਕਿ ਤੁਸੀਂ ਇਸ ਕਰਕੇ ਡਰਦੇ ਸੀ ਕਿ ਜਿਹੜਾ ਸੋਨੀਆ ਗਾਂਧੀ ਨੇ 2019 ਦੇ ਵਿੱਚ ਮੈਨੀਫੈਸਟੋ ਕੇਂਦਰ ਦੇ ਵਿੱਚ ਪਾਰਲੀਮੈਂਟ ਵਿੱਚ ਜਾਰੀ ਕੀਤਾ ਸੀ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਏ ਪੀ ਐੱਮ ਸੀ ਐਕਟ ਸਾਡੀ ਸਰਕਾਰ ਆਉਣ 'ਤੇ ਖਤਮ ਕਰ ਦਿੱਤਾ ਜਾਏਗਾ। ਇਸ ਕਰਕੇ ਤੁਸੀਂ ਐਡੀ ਲੰਮੀ ਚੌੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਅਤੇ ਤੁਸੀਂ ਇਹ ਕਿਉਂ ਦੱਸਣਾ ਭੁੱਲ ਗਏ ਕਿ 2019 ਦਾ ਜਿਹੜਾ ਮੈਨੀਫੈਸਟੋ ਹੈ ਤੁਸੀਂ 2007 ਦਾ ਅਕਾਲੀ ਦਲ ਦਾ ਮੈਨੀਫੈਸਟੋ ਅੱਜ ਪੜ੍ਹ ਰਹੇ ਸੀ। 2007 ਦੇ ਮੈਨੀਫੈਸਟੋ 'ਤੇ ਲੋਕਾਂ ਨੇ ਫੈਸਲਾ ਦੇ ਦਿੱਤਾ ਸਾਡੀ ਸਰਕਾਰ ਬਣ ਗਈ ਸੀ, 2012 ਦਾ ਮੈਨੀਫੈਸਟੋ 'ਤੇ ਫਿਰ ਲੋਕਾਂ ਨੇ ਫੈਸਲਾ ਦੇ ਦਿੱਤਾ ਫਿਰ ਸਰਕਾਰ ਬਣ ਗਈ ਸੀ, ਉੱਥੇ ਤਾਂ 2 ਵਾਰੀ ਜਨਤਾ ਦੇ ਫੈਸਲੇ ਆ ਚੁੱਕੇ। ਆਹ ਜਿਹੜਾ 2019 ਦਾ ਤੁਹਾਡਾ ਮੈਨੀਫੈਸਟੋ ਹੈ ਇਹਦੇ ਵਿੱਚ ਲਿਖਿਆ ਹੋਇਆ ਸੀ ਏ ਪੀ ਐੱਮ ਸੀ ਐਕਟ ਖਤਮ ਕਰਦਿਆਂ, ਉਹਦੇ ਡਰਦੇ ਹੋਏ ਤੁਸੀਂ ਜਿਹੜਾ ਇਹਨਾਂ 4 ਅਮੈਂਡਮੈਂਟਾਂ ਦੀ ਗੱਲ ਨਹੀਂ ਕੀਤੀ। ਮੈਂ ਸਿੱਧੂ ਸਾਹਿਬ ਨੂੰ ਪੁੱਛਦਾ ਕਿ ਜੇ ਦਲੇਰੀ ਸੀ ਤਾਂ ਫਿਰ ਉਹਨੂੰ ਸੋਨੀਆ ਗਾਂਧੀ ਨੂੰ ਅਤੇ ਰਾਹੁਲ ਗਾਂਧੀ ਨੂੰ ਤੁਸੀਂ ਕਿਉਂ ਨਹੀਂ ਚੈਲੰਜ ਕੀਤਾ? ਇੱਕ ਹੋਰ ਵੀ 2019 ਦੇ ਮੈਨੀਫੈਸਟੋ ਦੇ ਵਿੱਚ ਹੈ ਕਿ ਜਿਹੜਾ ਅਸੈਂਸ਼ਲ ਕਮੋਡਿਟੀ ਐਕਟ ਹੈ ਜੋ ਇਸ ਕੇਂਦਰ ਸਰਕਾਰ ਨੇ ਕੀਤਾ ਇਹ ਤੁਹਾਡੇ ਮੈਨੀਫੈਸਟੋ ਦਾ ਵੀ ਹਿੱਸਾ ਸੀ, ਇਸ ਕਰਕੇ ਇਹਦੇ ਖਿਲਾਫ਼ ਵੀ ਤੁਸੀਂ ਕਿਉਂ ਨਹੀਂ ਬੋਲਦੇ? ਕਿਉਂਕਿ ਮੈਨੀਫੈਸਟੋ ਤਾਂ 2019 ਦਾ ਜ਼ਿਆਦਾ ਮੈਟਰ ਕਰਦਾ ਨਾ, ਹੁਣ 2021 ਆ, ਇਹ ਮੈਨੀਫੈਸਟੋ 5 ਸਾਲ ਚੱਲਣਾ ਸੀ ਤੁਹਾਡਾ, ਅਤੇ ਇਸ ਮੈਨੀਫੈਸਟੋ ਦੇ ਵਿੱਚ ਤਾਂ ਤੁਸੀਂ ਬੀਜੇਪੀ ਦੀ ਕੇਂਦਰ ਵਾਲੀ ਸਰਕਾਰ ਤੋਂ ਕਈ ਗੁਣਾ ਕੰਮ ਅੱਗੇ ਵੱਧ ਕੀਤਾ ਸੀ। ਇਸ ਕਰਕੇ ਮੈਂ ਪ੍ਰਧਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇੱਦਾਂ ਤੁਸੀਂ ਪੁਰਾਣੇ ਹੁਣ ਐਕਟ ਜਿਨ੍ਹਾਂ 'ਤੇ ਸਾਰੇ ਦੇਸ਼ ਦੀ ਸਹਿਮਤੀ ਹੋ ਚੁੱਕੀ ਆ, ਅੱਜ ਉਹਦੀ ਇੱਕ ਇੱਕ ਕਲਾਜ ਪੜ੍ਹ ਕੇ ਅਤੇ ਲੋਕਾਂ ਨੂੰ ਮੂਰਖ ਨਾ ਬਣਾਓ। ਆਹ ਜੋ ਤੁਹਾਡੇ ਮੁੱਖ ਮੰਤਰੀ ਨੇ ਤੁਹਾਡੇ ਮੰਤਰੀ ਹੁੰਦਿਆਂ 2017 ਦੇ ਵਿੱਚ ਅਮੈਂਡਮੈਂਟ ਕੀਤੀਆਂ ਨੇ, ਜੇ ਹਿੰਮਤ ਹੈ ਤਾਂ ਇਹਨੂੰ ਜਿਹੜੀ ਕੈਂਸਲ ਕਰਕੇ ਦਿਖਾਓ ਤਾਂ ਅਸੀਂ ਕਹਿ ਸਕੀਏ। ਔਰ ਦੂਜੀ ਗੱਲ,